ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੱਲੋਂ ਵੱਖ-ਵੱਖ ਅਦਾਇਰਿਆਂ ਦੇ ਵਿੱਚ ਲਗਾਤਾਰ ਹੀ ਅਲੱਗ-ਅਲੱਗ ਕੰਮ ਕਰਵਾਏ ਜਾ ਰਹੇ ਨੇ। ਸ਼੍ਰੀ ਗੁਰੂ ਰਾਮਦਾਸ ਬਲਾਕ ਹਸਪਤਾਲ ਵਿੱਚ ਕੈਂਸਰ ਪੀੜਤਾ ਦੇ ਨਾਲ-ਨਾਲ ਕਈ ਹੋਰ ਨਵੇਂ ਉਪਰਾਲੇ ਵੀ ਸ਼ੁਰੂ ਕੀਤੇ ਗਏ ਹਨ ਅਤੇ ਇਸ ਦੀ ਸ਼ੁਰੂਆਤ ਕਮੇਟੀ ਦੀ ਪ੍ਰਧਾਨ ਬੀਬੀ ਜਗੀਰ ਕੌਰ ਵੱਲੋਂ ਕਰਵਾਈ ਗਈ ਤੇ ਅੱਜ ਇੱਕ ਵਾਰ ਫੇਰ ਤੋਂ ਹਸਪਤਾਲ ਦੀ ਸੀਵਰੇਜ ਟ੍ਰੀਟਮੈਂਟ ਪਲਾਨ ਦੀ ਮੰਗ ਨੂੰ ਅੱਜ ਪੂਰਾ ਕੀਤਾ ਗਿਆ ਅਤੇ ਉਸ ਦਾ ਉਦਘਾਟਨ ਕੀਤਾ ਗਿਆ। ਇਹ ਪਲਾਂਟ ਜਿਹੜਾ ਹੈਗਾ ਬਹੁਤ ਹੀ ਅੱਛੀ ਕੁਆਲਿਟੀ ਦਾ ਪਲਾਂਟ ਲਗਾਇਆ ਗਿਆ ਹੈ ਐਜ਼ ਪਰ ਬਾਇਓਮੈਡੀਕਲ ਵੇਸਟ ਰੂਲਸ। ਇਹ ਲਗਾਉਣਾ ਕੰਪਲਸਰੀ ਸੀਗਾ ਸਾਰੇ ਯੂਨਿਟਸ ਤੋਂ ਅਤੇ ਅੰਮ੍ਰਿਤਸਰ ਦੇ ਵਿੱਚ ਸਾਡਾ ਜਿਹੜਾ ਇਹ ਹਸਪਤਾਲ ਹੈ ਸ਼੍ਰੀ ਰਾਮਦਾਸ ਮੈਡੀਕਲ ਕਾਲਜ, ਇਹਨਾਂ ਦੀ ਮੈਨੇਜਮੈਂਟ ਨਾਲ ਮੇਰੀ ਗੱਲ ਹੋਈ, ਇਹਨਾਂ ਨੇ ਬਿਲਕੁਲ ਵੱਧ ਚੜ੍ਹ ਕੇ ਅੱਗੇ ਆ ਕੇ ਇਹਨੂੰ ਪਹਿਲੇ ਕਦਮ 'ਤੇ ਲਾਇਆ ਅਤੇ ਸਾਡਾ ਜਿਹੜਾ ਸਟੈਂਡਰਡ ਸੀ BOD ਦਾ 30 ਸੀਗਾ, ਬਟ ਜਦੋਂ ਅਸੀਂ ਗੱਲ ਕੀਤੀ ਇਹਨਾਂ ਨੇ ਸਟੈਂਡਰਡ ਕਹਿੰਦੇ ਸਾਨੂੰ ਹੋਰ ਸਾਫ਼ ਪਾਣੀ ਮਿਲਣਾ ਚਾਹੀਦਾ। ਇਹ 10 BOD ਦਾ ਅਸੀਂ ਡਿਜ਼ਾਇਨ ਕੀਤਾ ਕਿ ਆਉਣ ਵਾਲੇ 40-50 ਸਾਲਾਂ ਤੱਕ ਵੀ ਇਹ STP ਬਕਾਇਦਾ ਕੰਮ ਕਰੇਗਾ। ਇਹ ਇਹੋ ਜਿਹੀ ਟੈਕਨੋਲੋਜੀ 'ਤੇ ਲਾਇਆ ਗਿਆ ਜਿਹੜੀ ਟੈਕਨੋਲੋਜੀ ਕਦੇ ਅਪਸਲੀਟ ਨਹੀਂ ਹੋਏਗੀ ਔਰ ਇਹਦੇ 'ਤੇ ਮਿਨੀਮਮ ਖਰਚਾ ਰਹੇਗਾ ਚੱਲਣ ਵੇਲੇ। ਕਿੰਨਾ ਪਾਣੀ ਇੱਕ ਟਾਈਮ ਦੇ ਵਿੱਚ? ਇਹ ਲਗਭਗ ਅਸੀਂ 1 MLD 1 ਮਿਲੀਅਨ ਲੀਟਰ ਦਾ ਲਗਾਇਆ STP ਔਰ ਇਹਨਾਂ ਦਾ ਪਾਣੀ ਕੋਈ 700-800 KL ਦੇ ਕਰੀਬ ਹੈਗਾ। ਹਾਲੇ ਵੀ ਇਹਨਾਂ ਕੋਲ 200-300 KL ਦਾ ਕੁਸ਼ਨ ਹੈਗਾ, ਇਹ ਆਪਣੀ ਐਕਸਪੈਂਸ਼ਨ ਕਰ ਸਕਦੇ ਨੇ। ਉਸ ਤੋਂ ਬਾਅਦ ਵੀ ਇਹ ਜਿਹੜਾ ਪਲਾਂਟ ਹੈ ਇਹ ਸਫੀਸ਼ੀਐਂਟ ਰਹੇਗਾ। ਪਲਾਂਟ ਲਗਾਉਣ 'ਚ ਰਜੇਸ਼ ਮਹੇਸ਼ਵਰੀ ਨੇ ਲੁਧਿਆਣੇ ਤੋਂ ਬਹੁਤ ਅੱਛੇ ਇੰਟੈਲੀਜੈਂਟ ਕੈਮੀਕਲ ਇੰਜੀਨੀਅਰ ਨੇ, ਇਹਨਾਂ ਦੀ ਕੰਪਨੀ ਨੇ ਲਗਾਇਆ ਪਲਾਂਟ ਔਰ ਇਹ 1 ਸਾਲ ਦੀ ਇਹਨਾਂ ਨੇ O&M ਜਿਹਨੂੰ ਓਪਰੇਸ਼ਨ ਐਂਡ ਮੈਂਟੇਨੈਂਸ ਕਹਿੰਦੇ ਆਪਾਂ, ਉਹ ਵੀ ਇਹਨਾਂ ਦੇ ਹੱਥੀ ਰਹੇਗੀ ਕਿਉਂਕਿ ਪਲਾਂਟ ਇਹਨਾਂ ਲਗਾਇਆ, ਚਲਾ ਕੇ ਵੀ ਸਾਨੂੰ ਇਹਦਾ ਪ੍ਰੂਵ ਕਰਕੇ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਸੀਵਰੇਜ ਟ੍ਰੀਟਮੈਂਟ ਪਲਾਂਟ ਸ਼੍ਰੀ ਗੁਰੂ ਰਾਮਦਾਸ ਹੋਸਪਿਟਲ ਲਗਾਇਆ ਗਿਆ, ਇਹਦਾ ਅੱਜ ਉਦਘਾਟਨ ਕੀਤਾ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਹ ਸੰਸਥਾ ਬਹੁਤ ਹੀ ਆਲਾ ਸੰਸਥਾ ਹੈ, ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਇੱਥੇ ਜਿਹੜੀਆਂ ਚੀਜ਼ਾਂ ਦੀ ਸੁਵਿਧਾ ਜਿਹਨਾਂ ਜਿਹਦੀ ਜ਼ਰੂਰਤ ਆ ਸਾਨੂੰ, ਉਹ ਜ਼ਰੂਰਤ ਦੇ ਨਾਲ ਲਗਾਤਾਰ ਉਹਨਾਂ ਨੂੰ ਪੂਰੀਆਂ ਕਰਨ ਵਾਸਤੇ ਅਸੀਂ ਲਗਾਤਾਰ ਲੱਗੇ ਰਹਿੰਦੇ ਹਾਂ। ਇਹ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਆ ਇਹ ਪੰਜਾਬ ਦਾ ਸਭ ਤੋਂ ਵਧੀਆ ਮਾਡਰਨ ਪਲਾਂਟ ਆ। ਸਾਡੇ ਸਰਦਾਰ ਹਰਵੀਰ ਸਿੰਘ ਜੀ SC ਸਾਹਿਬ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਉਹਨਾਂ ਨੇ ਸਾਨੂੰ ਬਹੁਤ ਵੱਡਾ ਸਾਥ ਦਿੱਤਾ ਔਰ ਸਾਡੇ ਨਾਲ ਬਹਿ ਕੇ ਇਹਦੇ ਲਈ ਇਹਨੂੰ ਲਾਉਣ 'ਚ, ਜਿੱਦਣ ਅਸੀਂ ਇਹਨੂੰ ਇਹਦਾ ਕੰਟਰੈਕਟ ਹੋਇਆ ਉਸ ਕੰਟਰੈਕਟ 'ਚ ਔਰ ਅੱਜ ਤੱਕ ਇਹਨੂੰ ਚਲਾਉਣ 'ਚ ਤੱਕ ਇਹਨਾਂ ਨੇ ਸਾਡੇ ਨਾਲ ਬਹੁਤ ਸਾਥ ਦਿੱਤਾ, ਸੇਵਾ ਨਿਭਾਈ ਹੈ ਗੁਰੂ ਘਰ ਦੀ। ਸੋ ਇਹ ਜਿਹੜਾ ਸੀਵਰੇਜ ਟ੍ਰੀਟਮੈਂਟ ਪਲਾਂਟ ਹੈ ਨੀਅਰ ਅਬਾਊਟ 1.25 ਕਰੋੜ ਰੁਪਈਆ ਖਰਚਾ ਹੈ ਇਹਦੇ 'ਤੇ। ਇਸ ਸੀਵਰੇਜ ਟ੍ਰੀਟਮੈਂਟ ਪਲਾਂਟ 'ਚ ਜਿਸ ਤਰ੍ਹਾਂ ਇਹਨਾਂ ਦੱਸਿਆ ਵੀ ਇਹਦੇ 'ਚ ਵੱਖਰੀ ਇੱਕ ਬੈਕਟੀਰੀਆ ਛੱਡੇ ਜਾਂਦੇ ਜਿਹਦੇ ਸਾਰਾ ਚੱਲ ਜਾਂਦਾ ਬਹਿ ਗਿਆ ਆਪਣਾ ਗੰਦ, ਉਹ ਸਾਰਾ ਬੈਕਟੀਰੀਆ ਜਿਹੜੇ ਉਹ ਖਾ ਜਾਂਦੇ ਆ। ਸੋ ਇਹ ਪਲਾਂਟ ਇਹੋ ਜਿਹਾ ਪਲਾਂਟ ਜਿਹੜੇ ਲੱਗੇ ਆ ਸਾਨੂੰ ਕੋਈ ਹੋਰ ਨਵੀਂ ਪ੍ਰੋਬਲਮ ਨਹੀਂ ਹੋਣੀ। ਸੋ ਇਹ ਜਿਹੜਾ ਪਲਾਂਟ ਆ ਇਹ ਸਾਡੇ ਲਈ, ਸੰਗਤ ਲਈ, ਮਰੀਜ਼ਾਂ ਲਈ, ਹੋਸਪਿਟਲ ਲਈ ਜਿਹੜੀ ਗੰਦਗੀ ਆ ਉਹਦੇ ਤੋਂ ਸਾਨੂੰ ਬਚਾ ਸਕੂਗਾ।